Hello, good afternoon, students. Now I am starting with the today's topic, that is biofertilizer production and their application, or you can say biofertilizer production and demand. So here I am starting with the definition. Actually, what are biofertilizer? You have studied about the biofertilizer are the fertilizers which used living strains of different microorganisms to enhance the fertility of soil, or just to provide nutrients to for the productivity and growth of the plant. So here ਬੇਟਾ ਬਾਇਓਫਰਟੀਲਾਈਜ਼ਰ ਹੈ ਕਿਆ ਸੀ ਕਿ ਅਸੀਂ ਜੋ ਵੀ ਪੜ੍ਹਿਆ ਲੈਟਸ ਤੇ ਉਹਦੇ ਵਿੱਚ ਸਾਡੇ ਕੋਲ ਮੇਨ ਸੀ ਕਿ ਅਸੀਂ ਆਰਟੀਫਿਸ਼ੀਅਲ ਨਿਊਟ੍ਰੀਐਂਟਸ ਨਾ ਦੇ ਕੇ ਉਹਨੂੰ ਅਸੀਂ ਆਪਣੇ ਆਰਗੈਨਿਕ ਵੇ ਦੇ ਨਾਲ ਨਿਊਟ੍ਰੀਐਂਟ ਸਪਲਾਈ ਕਰਵਾਉਣੇ ਪਲਾਂਟ ਨੂੰ, ਅਤੇ ਉਹਦੇ ਲਈ ਅਸੀਂ ਕਹਿੰਦੇ ਸੀ ਡਿਫਰੈਂਟ ਬੈਕਟੀਰੀਅਲ ਜਾਂ ਦੂਸਰੇ ਅਸੀਂ ਫੰਗਲ ਸਟ੍ਰੇਨਸ ਯੂਜ਼ ਕਰਦੇ ਸੀ। ਉਹ ਕੀ ਕਰਦੀਆਂ ਸੀ, ਪੌਦੇ ਇੱਕ ਰਾਈਜ਼ੋਸਫੇਅਰ ਬਣਾ ਕੇ ਉਹਦੇ ਥਰੂ ਪਲਾਂਟ ਦੀ ਰੂਟਸ ਨੂੰ ਨਿਊਟ੍ਰੀਐਂਟਸ ਅਵੇਲੇਬਲ ਕਰਾਉਂਦੀਆਂ ਸੀ ਡਿਜ਼ੋਲਵ ਫਾਰਮ ਦੇ ਵਿੱਚ। ਕਲੀਅਰ ਹੈ। ਸੋ ਹੇਅਰ ਵਟ ਇਜ਼ ਬਾਇਓਫਰਟੀਲਾਈਜ਼ੇਸ਼ਨ ਪ੍ਰੋਡਕਸ਼ਨ। ਸੋ ਸਾਨੂੰ ਕੀ ਬੇਟਾ ਥੋੜ੍ਹੀ ਬਹੁਤੀ ਚੀਜ਼ ਨਾਲ ਤਾਂ ਗੁਜ਼ਾਰਾ ਨਹੀਂ ਹੋ ਸਕਦਾ। ਇਫ ਵੀ ਵਾਂਟ ਟੂ ਟੇਕ ਇਟ ਟੂ ਦ ਕਮਰਸ਼ੀਅਲ ਲੈਵਲ, ਜੇ ਤੁਸੀਂ ਲਾਰਜ ਸਕੇਲ 'ਤੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਯੂ ਹੈਵ ਟੂ ਸਿਲੈਕਟ ਸਮ ਸਟ੍ਰੇਨਸ। ਤੁਸੀਂ ਡੈਫੀਨੇਸ਼ਨ ਕੀ ਕਹਿੰਦੀ ਹੈ, ਸਿਲੈਕਟਡ ਸਟ੍ਰੇਨਸ ਜਾਂ ਬੈਕਟੀਰੀਅਲ ਜਾਂ ਫੰਗਲ ਸਟ੍ਰੇਨਸ ਨੂੰ ਸਿਲੈਕਟ ਕਰੋਗੇ ਕਿਹੜੀਆਂ ਜਿਹੜੀਆਂ ਬੈਨੀਫੀਸ਼ੀਅਲ ਨੇ। ਠੀਕ ਹੈ, ਬੈਨੀਫੀਸ਼ੀਅਲ ਸੋਇਲ ਆਰਗੈਨਿਜ਼ਮ ਨੇ, ਚਾਹੇ ਬੈਕਟੀਰੀਆ ਜਾਂ ਫੰਗਸ ਹੈ, ਉਹਨੂੰ ਤੁਸੀਂ ਕਲਚਰ ਕਰੋਗੇ ਇਨ ਦ ਲੈਬੋਰਟਰੀ। ਕਲਚਰਡ ਇਨ ਦ ਲੈਬੋਰਟਰੀ ਮੀਨਸ ਯੂ ਹੈਵ ਸਟੱਡੀਡ in microbiology how to do the culturing of microorganisms just with the help of making media and grow the different organism within the laboratory। ਤੁਸੀਂ ਉਹ ਕਲਚਰਿੰਗ ਦੇ ਨਾਲ ਉਹਨਾਂ ਦੀ ਨੰਬਰ ਆਫ ਕਾਪੀਜ਼ ਬਣਾਓਗੇ ਬੈਕਟੀਰੀਆ ਦਾ, ਫੰਗਸ ਦੀ, ਫਿਰ ਉਹਨੂੰ ਪੈਕਡ ਕਰੋਗੇ ਇਨ ਸੂਟੇਬਲ ਕੈਰੀਅਰ ਦੇ ਵਿੱਚ। ਸੂਟੇਬਲ ਕੈਰੀਅਰ ਮੀਨ ਜਿੱਦਾਂ ਸੀਡ ਹੋ ਗਿਆ, ਮੇਨਲੀ ਸੀਡ ਦੇ ਨਾਲ ਉਹਨੂੰ ਪੈਕ ਕਰਕੇ ਤੁਸੀਂ ਕੀ ਕਰ ਦੋਗੇ, ਇਹਨੂੰ ਕੈਰੀਅਰ ਦੇ ਨਾਲ ਉਹਨੂੰ ਪੈਕ ਕਰਕੇ ਅਤੇ ਉਹਨੂੰ ਰੱਖ ਲਓਗੇ, ਔਰ ਉਹਨੂੰ ਫਿਰ ਮਾਰਕੀਟ ਦੇ ਵਿੱਚ ਸੈੱਲ ਕਰੋਗੇ, ਵੇਚ ਦੋਗੇ ਫਾਰਮਰਜ਼ ਨੂੰ। ਠੀਕ ਹੈ, ਅਤੇ ਇਹ ਕੀ ਹੈ, ਦਿਸ ਇਜ਼ ਦ ਡੈਫੀਨੇਸ਼ਨ ਆਫ ਬਾਇਓਫਰਟੀਲਾਈਜ਼ਰ ਪ੍ਰੋਡਕਸ਼ਨ। ਉਹਦੇ 'ਚ ਕੀ ਕਰਨਾ, ਤੁਸੀਂ ਸਿਲੈਕਟਡ ਸਟੇਨਸ ਆਫ ਬੈਨੀਫੀਸ਼ੀਅਲ ਮਾਈਕਰੋ ਆਰਗੈਨਿਜ਼ਮਸ ਨੂੰ ਤੁਸੀਂ ਸਿਲੈਕਟ ਕਰਨਾ ਹੈ, ਉਹਨੂੰ ਕਲਚਰ ਕਰਨਾ ਲੈਬੋਰਟਰੀ 'ਚ ਕਲਚਰ ਕਰਨ ਤੋਂ ਬਾਅਦ ਤੁਸੀਂ ਇਹਨੂੰ ਕਰਨਾ ਸੂਟੇਬਲ ਕੈਰੀਅਰਸ ਦੇ ਨਾਲ ਉਹਨੂੰ ਅਟੈਚ ਕਰਕੇ ਵਿਦ ਇਨਕਰੀਜ਼ ਦੀ ਅਵੇਲੇਬਿਲਿਟੀ ਐਂਡ ਅਪਟੇਕ ਆਫ ਦੀ ਨਿਊਟ੍ਰੀਐਂਟਸ। ਔਰ ਕੁਛ ਇੱਦਾਂ ਦੇ ਨਾਲ ਪੈਰਾਮੀਟਰਸ ਐਡ ਕਰਦੇ ਨੇ ਕਿ ਉਹਦੀ ਜਿਹੜੀ ਵਾਇਬਿਲਿਟੀ ਆ ਉਹ ਮੇਨਟੇਨ ਰਹੇ, ਔਰ ਜਦੋਂ ਵੀ ਤੁਸੀਂ ਇਹਨੂੰ ਪੌਦੇ ਨੂੰ ਅਪਲਾਈ ਕਰੋ ਤਾਂ ਈਜ਼ੀਲੀ ਉਹ ਕੀ ਕਰ ਸਕੇ, ਨਿਊਟ੍ਰੀਐਂਟਸ ਲੈ ਕੇ ਪੌਦੇ ਨੂੰ ਦੇ ਸਕੇ। ਸੋ ਦਿਸ ਇਜ਼ ਦੀ ਡੈਫੀਨੇਸ਼ਨ ਆਫ ਬਾਇਓਫਰਟੀਲਾਈਜ਼ਰ ਪ੍ਰੋਡਕਸ਼ਨ। ਸੋ ਬਾਇਓਫਰਟੀਲਾਈਜ਼ਰ ਐਂਡ ਮਾਈਕਰੋਬੀਅਲ ਇਨੋਕੂਲੈਂਟਸ ਬੇਟਾ ਕੀ ਹੁੰਦੇ ਨੇ, ਇਨੋਕੂਲੈਂਟਸ ਹੁੰਦਾ ਜਿੱਦਾਂ ਜਸਟ ਲਾਈਕ ਯੂ ਜਸਟ ਸੈਂਪਲ ਆਫ ਮਾਈਕਰੋ ਆਰਗੈਨਿਜ਼ਮਸ। ਜਦੋਂ ਛੋਟਾ ਜਿਹਾ ਸੈਂਪਲ ਲੈ ਕੇ ਪੁੱਟ ਕਰੋਗੇ ਕਲਚਰ ਮੀਡੀਆ ਦੇ ਉੱਤੇ, ਉਹਦੀਆਂ ਨੰਬਰ ਆਫ ਕਾਪੀਜ਼ ਬਣ ਜਾਣਗੀਆਂ। ਇਹਦੇ 'ਚ ਛੋਟਾ ਜਿਹਾ ਸੈਂਪਲ ਇੱਕ ਜਸਟ ਟੂ ਇਨੀਸ਼ੀਏਟਰ, ਔਰ ਯੂ ਕੈਨ ਸੇ ਸਟਾਰਟਰ। ਜਿਹੜਾ ਸਾਡਾ ਸਟਾਰਟਰ ਹੋਏਗਾ ਮਾਈਕਰੋ ਆਰਗੈਨਿਜ਼ਮ ਦਾ, ਉਹਨੂੰ ਅਸੀਂ ਕਹਾਂਗੇ ਮਾਈਕਰੋਬੀਅਲ ਇਨੋਕੂਲੈਂਟ। ਅਤੇ ਬਾਇਓਫਰਟੀਲਾਈਜ਼ਰਸ ਦਾ ਮੇਨ ਬੇਟਾ ਕੀ ਹੈ, ਇਹਨਾਂ ਦੇ ਐਡਵਾਂਟੇਜਸ। ਬਾਇਓਫਰਟੀਲਾਈਜ਼ਰ ਆਰ ਲੋ ਕੋਸਟ ਰੀਨੇਬਲ ਸੋਰਸ ਆਫ ਪਲਾਂਟ ਨਿਊਟ੍ਰੀਐਂਟਸ। ਇੱਕ ਇਹਨਾਂ ਦੀ ਕੋਸਟ ਘੱਟ ਹੈ, ਦੂਜੀ ਇਹਨਾਂ ਦੀ ਕੀ ਹੈ, ਇਹ ਸੋਰਸ ਆਫ ਪਲਾਂਟ ਨਿਊਟ੍ਰੀਐਂਟਸ, ਪਲਾਂਟਸ ਨੂੰ ਨਿਊਟ੍ਰੀਐਂਟ ਪ੍ਰੋਵਾਈਡ ਕਰਾਉਂਦੇ ਨੇ। ਦੂਜਾ ਕੀ ਹੈ, ਸੋਇਲ ਫਰਟੀਲਿਟੀ ਨੂੰ ਕ੍ਰੌਪ ਪ੍ਰੋਡਕਟੀਵਿਟੀ ਨੂੰ ਇਨਕਰੀਜ਼ ਕਰਦੇ ਨੇ। ਥਰਡ ਕੀ ਹੈ, ਦੇ ਆਰ ਦਾ ਆਈਡੀਅਲ ਇਨਪੁਟਸ ਫॉर ਸਟਾਰਟਿੰਗ ਔਰਗੈਨਿਕ ਫਾਰਮਿੰਗ। ਜੇ ਤੁਸੀਂ ਔਰਗੈਨਿਕ ਫਾਰਮਿੰਗ ਕਰਨਾ ਚਾਹੁੰਦੇ ਹੋ, ਤੁਸੀਂ ਇਨਸੈਕਟੀਸਾਈਡ, ਪੈਸਟੀਸਾਈਡ ਜਾਂ ਕੁਛ ਫਰਟੀਲਾਈਜ਼ਰ ਜਿਹੜੇ ਕੈਮੀਕਲ ਫਰਟੀਲਾਈਜ਼ਰਸ ਨੇ ਉਹਨਾਂ ਦੀ ਯੂਜ਼ ਨੂੰ ਘੱਟ ਕਰਨਾ ਚਾਹੁੰਦੇ ਹੋ, ਨਹੀਂ ਯੂਜ਼ ਕਰਨਾ ਚਾਹੁੰਦੇ ਹੋ, ਅਤੇ ਤੁਹਾਨੂੰ ਕੀ ਕਰਨਾ ਪਏਗਾ, ਤੁਹਾਨੂੰ ਬਾਇਓਫਰਟੀਲਾਈਜ਼ਰ ਯੂਜ਼ ਕਰਨੇ ਪੈਣਗੇ। ਸੋ ਇਟ ਇਜ਼ ਵਨ ਆਫ ਦਾ ਆਈਡੀਅਲ ਇਨਪੁਟ ਆਫ ਦੀ ਔਰਗੈਨਿਕ ਫਾਰਮਿੰਗ। ਅਤੇ ਔਰਗੈਨਿਕ ਫਾਰਮਿੰਗ ਦੇ ਵਿੱਚ ਕੀ ਕਰ ਦੇਣਗੇ, ਸੋਇਲ ਹੈਲਥ ਨੂੰ ਮੇਨਟੇਨ ਰੱਖਦੇ ਨੇ, ਐਨਵਾਇਰਮੈਂਟਲ ਪੋਲਿਊਸ਼ਨ ਨੂੰ ਰਿਡਿਊਸ ਕਰਦੇ ਨੇ, ਅਤੇ ਕੈਮੀਕਲ ਫਰਟੀਲਾਈਜ਼ਰ ਦਾ ਯੂਜ਼ ਵੀ ਘੱਟ ਹੁੰਦਾ ਇਹਦੇ ਨਾਲ। ਅਤੇ ਇਹਦੇ ਨਾਲ ਨੈਕਸਟ ਅਤੇ ਕਮਰਸ਼ੀਅਲ ਹਿਸਟਰੀ ਆਫ ਬਾਇਓਫਰਟੀਲਾਈਜ਼ਰ ਕੀ ਹੈ, ਲਾਂਚ ਆਫ ਨਾਈਟਰਾਜਨ ਲੈਬੋਰਟਰੀ ਕਲਚਰ ਆਫ ਰਾਈਜ਼ੋਬੀਆ। ਬੇਟਾ ਰਾਈਜ਼ੋਬੀਆ ਸਾਡੇ ਕੋਲ ਬੈਕਟੀਰੀਆ ਹੈ, ਬੈਕਟੀਰੀਆ ਦਾ ਇੱਕ ਬਾਇਓਫਰਟੀਲਾਈਜ਼ਰ ਹੈ ਜਿਹਦਾ ਅਸੀਂ ਨਾਮ ਕੀ ਹੈ, ਨਾਈਟਰਾਜਨ। ਠੀਕ ਹੈ, ਇਹ 1895 ਦੇ ਵਿੱਚ ਬਣਾਇਆ ਸੀ, ਬਟ ਇੰਡੀਆ ਦੇ ਵਿੱਚ ਫਸਟ ਸਟੱਡੀ ਐਂਡ ਕਮਰਸ਼ੀਅਲ ਪ੍ਰੋਡਕਸ਼ਨ ਆਫ ਰਾਈਜ਼ੋਬੀਅਮ ਇਹ ਕਿਹੜੇ 'ਚ ਹੋਈ ਸੀ, 1956 ਦੇ ਵਿੱਚ। ਕਿਹਨੇ ਕੀਤੀ ਸੀ, VN ਜੋਸ਼ੀ ਨੇ। ਕਲੀਅਰ ਹੈ। ਦੈਨ ਨੈਕਸਟ ਗਵਰਨਮੈਂਟ ਇੰਟਰਵੈਂਸ਼ਨਸ ਕਿਹੜੀਆਂ ਨੇ, ਨੈਚੁਰਲ ਬਾਇਓਫਰਟੀਲਾਈਜ਼ਰ ਡਿਵੈਲਪਮੈਂਟ ਸੈਂਟਰ ਹੈ ਗਾਜ਼ੀਆਬਾਦ 'ਚ, ਸੈਂਟਰਲ ਸੈਕਟਰ ਸਕੀਮ ਹੈ NPDB ਨੈਸ਼ਨਲ ਪ੍ਰੋਜੈਕਟ ਔਨ ਡਿਵੈਲਪਮੈਂਟ ਐਂਡ ਯੂਜ਼ ਆਫ ਬਾਇਓਫਰਟੀਲਾਈਜ਼ਰਸ। ਫਾਈਨੈਂਸ਼ੀਅਲ ਅਸਿਸਟੈਂਸ ਇਨਕਰੀਜ਼ ਫਰੋਮ 13। ਅਤੇ ਬੇਟਾ ਇਹਦੇ ਨਾਲ ਕੀ ਜਿਹੜੇ ਕੁਝ ਸੈਕਟਰਸ ਨੇ ਜਿਹੜੇ ਸਾਡੇ ਕੋਲ ਬਾਇਓਫਰਟੀਲਾਈਜ਼ਰ ਪ੍ਰੋਡਕਸ਼ਨ ਕਰਦੇ ਨੇ, ਉਹਦੇ ਨਾਲ ਕੀ ਹੋਇਆ, ਸਾਡੀ ਜਿਹੜੀ ਫਾਈਨੈਂਸ਼ੀਅਲ ਅਸਿਸਟੈਂਸ ਸੀ ਉਹ ਜਿਹੜੀ 13 ਲੱਖ ਤੋਂ ਕਿੰਨੀ ਹੋ ਗਈ, 20 ਲੱਖ ਪਰ ਯੂਨਿਟ ਹੋ ਗਈ।
ਤੇ ਗਵਰਨਮੈਂਟ ਦੇ ਬਹੁਤ ਜ਼ਿਆਦਾ ਡੋਮੀਨੈਂਟ ਰੋਲ ਨੇ ਇਨ ਬਾਇਓ ਫਰਟੀਲਾਈਜੇਸ਼ਨ ਪ੍ਰੋਡਕਸ਼ਨ ਦੇ ਵਿੱਚ ਕੀ ਨੇ ਮੇਨ ਤੇ ਗਵਰਨਮੈਂਟ ਸਟੇਟ ਗਵਰਨਮੈਂਟ ਬਾਇਓ ਡਿਸਟ੍ਰਿਕਟ ਲੈਵਲ ਆਫਿਸਰ ਐਂਡ ਵਿਲੇਜ ਲੈਵਲ ਵਰਕਰਸ ਡਿਸਟ੍ਰਿਕਟ ਲੈਵਲ ਦੇ ਆਫਿਸਰਸ ਨੇ ਕੰਮ ਇਹਦੇ 'ਚ ਕਰਦੇ ਨੇ ਵਿਲੇਜ ਲੈਵਲ ਦੇ ਵਰਕਰਸ ਨੇ ਆਲ ਦੇ ਵਰਕ ਟੂਗੈਦਰ ਐਂਡ ਟੂ ਫॉर ਦੀ ਪ੍ਰੋਡਕਸ਼ਨ ਆਫ ਬਾਇਓ ਫਰਟੀਲਾਈਜ਼ਰਸ then state marketing federation ਜਿਹੜੀ ਹੈ ਉਹ via cooperative bodies and farmers also contributing in the production of biofertilizers. Third one is the state agro industries corporation via agro services centers. So all these are the governmental societies those who are contributing in the production of biofertilizers at the state level. So important biofertilizer producing states are Uttar Pradesh, Karnataka, Kerala. The most largest one is the Tamil Nadu is contributing, is the largest producing state of the India of biofertilizer. Then I think second one is the Gujarat, then not second one is the Karnataka, and Gujarat is the third one. Then next one is the Kerala, after that Madhya Pradesh, and then Maharashtra, then Madhya Pradesh, and then Andhra Pradesh. All these are the different states those who are producing biofertilizer within the India. So next one is the classification, as we have earlier also discussed about the biofertilizers. Some biofertilizers like nitrogen fixers are having bacterial and blue green algae strains. Bacterial nitrogen fixers are Rhizobium, Azotobacter, Mycobacterium, Azospirillum, and Bacillus, etc. Then blue-green are Anabina, Nostoc, Tolipothrix, then Anabinopsis. These are blue-green nitrogen fixers. Then Azolla, having Azolla folliculoids and Azolo rubra. Then biofertilizers, those who are doing phosphate solubilizing microbes. Next one is the vesicular arbuscular mycorrhizas, we call it VAM. And then plant growth promoting rhizobacteria, that's PGR, PGPR. Then sulfur solubilizing microbes. All these are the different biofertilizers, and then these are their commercial production are going on at a different scales. Then here we having the chart showing the name of the biofertilizer and their contribution and their beneficiaries, or you can their benefits. So here we first of all nitrogen fixing are Rhizobium. This one is the symbiotic relationship. Rhizobium fixes 30 to 50 to 30 kilogram of nitrogen per hectare. It increases leave residual nitrogen, beta residual nitrogen ਛੱਡ ਦਿੰਦਾ ਹੈ, yield ਨੂੰ increase ਕਰ ਦਿੰਦਾ ਹੈ 10 to 30%. Then next is the increased maintain soil fertility. So main Rhizobium biofertilizer is mainly beneficial for pulses like legumes, oil legumes, fodder legumes, and fodder legumes like subabul, shisham, wheat, bajra, maize. All these are the beneficiaries of Rhizobium biofertilizer. Then Azotobacter supply for 20 to 40 mg nitrogen per gram of carbon source. Then promotion growth substances like vitamins and B group. Then IAA, that is one of the important oxen, indolacetic acid, then gibberellic acid. Third one is the contribution, it's 50 to 10 to 50% increase in yield, maintains soil fertility, biological control of plant diseases, suppress plant pathogens. I think all these are very easy points, you can easily understand. ਮੇਰੇ ਖਿਆਲ ਨਾਲ ਤੁਸੀਂ ਇਹਨੂੰ ਸਮਝ ਸਕਦੇ ਹੋ। ਜੇ ਕਿਸੇ ਨੂੰ ਕੋਈ ਡਾਊਟ ਹੋਊਗਾ you can ask through doing comment in the inbox. So beneficiaries mustard, sunflower, banana, sugarcane, grapes, papaya, watermelon, tomato, chili, ladyfinger, coconut, spices, then flowers, plantation, crops, forest species, etc.
Then next one is the azospirillum. It fixes 20 to 40 kilogram nitrogen and result in increase in mineral and water uptake, vegetative growth and crop yield. And the beneficiaries are rice, sugarcane, finger millets, wheat, sorghum, bajra, etc. are the beneficiaries. Then fourth one is the blue green algae, BGA. It contribute 30 to 20 to 30 kilogram nitrogen per hectare in submerged rice field, and production of growth of substances like auxins, IA, and gibberellic acid. The beneficiary is only the rice and Azula biofertilizer fixes 40 to 80% nitrogen per hectare and used as a green manure because of large biomass. So beneficiaries are rice. The next role of biofertilizers, I think very clear to you all. We have already discussed in the back slide, and that it makes availability of nutrients. ਬੇਟਾ ਪੌਦੇ ਨੂੰ ਨਿਊਟ੍ਰੀਐਂਟਸ ਦਿੰਦੇ ਨੇ ਬਾਇਓਫਰਟੀਲਾਈਜ਼ਰਸ। ਰੂਟ ਦੇ ਲਾਗੇ ਰਾਈਜ਼ੋਸਫੀਅਰ ਬਣਾ ਲੈਂਦੇ ਨੇ ਔਰ ਉਹਦੇ 'ਚ ਲਾਈਵਲੀ ਸਰਵਾਈਵ ਕਰਦੇ ਨੇ। ਗਰੋਥ ਪ੍ਰਮੋਟਿੰਗ ਸਬਸਟਾਂਸ ਪ੍ਰੋਡਿਊਸ ਕਰਦੇ ਨੇ, ਜਿੱਦਾਂ ਗਰੋਥ ਪ੍ਰਮੋਟਿੰਗ ਜਿੱਦਾਂ ਹੋ ਗਿਆ ਆਕਸੀਜਨ, ਜਿਬਰੇਲਿਨਸ, ਠੀਕ ਹੈ। ਰੂਟ ਪ੍ਰੋਲੀਫਰੇਸ਼ਨ ਨੂੰ ਇਨਕਰੀਜ਼ ਕਰਦੇ ਨੇ, ਠੀਕ ਹੈ। ਰੂਟ ਜ਼ਿਆਦਾ ਡੀਪਰ ਜਾਏਗੀ, ਉਹਦਾ ਸਰਫੇਸ ਏਰੀਆ ਇਨਕਰੀਜ਼ ਹੋਏਗਾ। ਜਿੰਨਾ ਜ਼ਿਆਦਾ ਸਰਫੇਸ ਏਰੀਆ ਹੋਏਗਾ ਉਨਾ ਜ਼ਿਆਦਾ ਨਿਊਟ੍ਰੀਐਂਟ ਦੀ ਐਬਜ਼ੋਰਪਸ਼ਨ ਹੋਏਗੀ। ਬੈਟਰ ਜਰਮੀਨੇਸ਼ਨ ਨੂੰ ਬੈਟਰ ਬਣਾਉਂਦੇ ਨੇ, ਜਲਦੀ ਜਰਮੀਨੇਟ ਕਰਦੇ ਨੇ ਸੀਡ, ਮਤਲਬ ਸੀਡ ਦੀ ਡੋਰਮੈਂਸੀ ਨੂੰ ਰਿਡਿਊਸ ਕਰਦੇ ਨੇ। ਇੰਪਰੂਵਡ ਕੁਆਲਿਟੀ ਐਂਡ ਕੁਆਂਟਿਟੀ ਆਫ ਪ੍ਰੋਡਿਊਸ, ਜਿਹੜੀ ਪ੍ਰੋਡਕਸ਼ਨ ਹੁੰਦੀ ਉਹਦੀ ਕੁਆਲਿਟੀ ਐਂਡ ਕੁਆਂਟੀਟੇਟਿਵਲੀ ਦੋਨੋਂ ਪੈਰਾਮੀਟਰਸ ਵਧੀਆ ਹੁੰਦੇ ਨੇ। ਇੰਪਰੂਵ ਬਾਇਓ ਫਰਟੀਲਾਈਜ਼ਰ ਯੂਜ਼ ਐਫੀਸ਼ੈਂਸੀ, ਫਰਟੀਲਾਈਜ਼ਰਸ ਨੂੰ ਈਜ਼ੀਲੀ ਐਫੀਸ਼ੈਂਸੀ ਨੂੰ ਇਨਕਰੀਜ਼ ਕਰਦੇ ਨੇ ਕਿ ਉਹ ਜਲਦੀ ਉਹਨਾਂ ਦੇ ਨਿਊਟ੍ਰੀਐਂਟਸ ਔਰ ਜਲਦੀ ਉਹ ਸੋਹਣੇ ਤਰੀਕੇ ਨਾਲ ਕੰਮ ਕਰਨ। ਮੋਰ ਬਾਇਟਿੰਗ, ਐਂਟੀਬਾਇਓਟਿਕ, ਸਟ੍ਰੈਸ ਟੋਲਰੈਂਸ, ਬੋਥ ਫੈਕਟਰਸ ਇਕੋਲੋਜੀਕਲੀ ਯੂ ਕੈਨ ਸਸਟੇਨਡ ਹੁੰਦੇ ਨੇ। ਇੰਪਰੂਵਡ ਸੋਇਲ ਹੈਲਥ ਨੂੰ, ਸੋਇਲ ਦੀ ਹੈਲਥ ਨੂੰ ਇਨਕਰੀਜ਼ ਕਰਦੇ ਨੇ, ਸੋਇਲ ਹੈਲਥ ਨੂੰ। ਦੈਨ ਰੈਜ਼ੀਡਿਊਅਲ ਇਫੈਕਟਸ, ਦੈਨ ਮੇਕ ਅ ਸਿਸਟਮ ਮੋਰ ਸਸਟੇਨੇਬਲ, ਔਰ ਸਿਸਟਮ ਨੂੰ ਮੋਰ ਸਸਟੇਨੇਬਲ ਬਣਾਉਂਦੇ ਨੇ। ਵਨ ਆਫ ਦਾ ਮੋਸਟ ਇੰਪੋਰਟੈਂਟ ਸਟੈਪ ਵਿਦਿਨ ਦੀ ਪ੍ਰੋਡਕਸ਼ਨ ਆਫ ਬਾਇਓ ਫਰਟੀਲਾਈਜ਼ਰ ਇਜ਼ ਦੀ bio encapsulation. Encapsulation is the just to cover the seed that is main part of the plant with the strains of different organisms that are acting as a biofertilizers. ਸੋ ਬੇਟਾ ਜਿਹੜੇ ਸਟ੍ਰੇਨਸ ਬੈਕਟੀਰੀਆ ਜਾਂ ਫੰਗਸ ਦੀਆਂ ਜਾਂ ਹੋਰ ਜਿਹੜੇ ਵੀ ਸਾਡੇ ਕੋਲ ਲਿਵਿੰਗ ਸਟ੍ਰੇਨਸ ਨੇ, ਜਿਹੜੀਆਂ ਲੇਟੈਂਟ ਸੈਲਸ ਨੇ ਜਿਹੜੇ ਐਜ਼ ਅ ਬਾਇਓ ਫਰਟੀਲਾਈਜ਼ਰ ਐਕਟ ਕਰਦੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦੀ ਕੋਟਿੰਗ ਕਰ ਦੇਣੀ, ਠੀਕ ਹੈ। ਦੈਟ ਇਜ਼ ਬਾਇਓ ਐਨਕੈਪਸੂਲੇਸ਼ਨ। ਐਨਕੈਪਸੂਲੇਸ਼ਨ ਦੇ ਵਿੱਚ ਅਸੀਂ ਜਿੱਦਾਂ ਲੈਟ ਸੀਡ ਆ, ਸੀਡ ਨੂੰ ਕਵਰ ਕਰ ਦੇਣਾ, ਸੀਡ ਨੂੰ ਉਹਦੇ ਨਾਲ ਸੀਡ ਦੇ ਨਾਲ ਲਿਵਿੰਗ ਸਟ੍ਰੇਨਸ ਨੂੰ ਚਿਪਕਾ ਦੇਣਾ, ਅਤੇ ਉਹਨਾਂ ਨੂੰ ਚਿਪਕਾਉਣ ਦੇ ਨਾਲ ਉਹਨਾਂ ਨੂੰ ਸਟੋਰ ਕਰਕੇ ਰੱਖ ਲੈਣਾ। ਜਦੋਂ ਅਸੀਂ ਇਹਨੂੰ ਸੀਡ ਨੂੰ ਸ਼ੋ ਕਰਾਂਗੇ, ਓਬਵੀਅਸ ਹੈ ਇਹ ਫਰਟੀਲਾਈਜ਼ਰ ਨੂੰ ਵੀ ਫਰਟੀਲਾਈਜ਼ਰ ਦੇ ਐਜ਼ ਅ ਫਰਟੀਲਾਈਜ਼ਰ ਕੰਮ ਕਰਨਾ ਸ਼ੁਰੂ ਕਰ ਦੇਣਗੇ, ਸੀਡ ਜਰਮੀਨੇਟ ਹੋਣਾ ਸ਼ੁਰੂ ਹੋ ਜਾਏਗਾ। ਦੈਟ ਇਜ਼ ਐਨਕੈਪਸੂਲੇਸ਼ਨ। ਕਿਆ ਹੈ? ਇਮੋਬਲਾਈਜੇਸ਼ਨ ਆਫ ਮਾਈਕਰੋ ਆਰਗਨਿਜ਼ਮ। ਇਮੋਬਲਾਈਜੇਸ਼ਨ ਹੁੰਦਾ ਕਿ ਮਾਈਕਰੋਜ਼ਮ ਹਿੱਲਣ ਨਾ, ਇੱਕ ਜਗ੍ਹਾ 'ਤੇ ਚਿਪਕੇ ਰਹਿਣ, ਇੱਕ ਜਗ੍ਹਾ ਸਟਿਕ ਕਰ ਦੇਣਾ ਉਹਨਾਂ ਨੂੰ। ਅਤੇ ਇਹਦੇ ਨਾਲ ਕੀ ਹੁੰਦਾ, ਉਹਨਾਂ ਦੀ ਸ਼ੈਲਫ ਲਾਈਫ ਇਨਕਰੀਜ਼ ਹੁੰਦੀ, ਫੀਲਡ ਦੀ ਐਫੀਕੇਸੀ ਇਨਕਰੀਜ਼ ਹੁੰਦੀ, ਫੀਲਡ ਵਧੀਆ ਤਰ੍ਹਾਂ ਕੰਮ ਕਰਦਾ, ਫਰਟੀਲਿਟੀ ਇਨਕਰੀਜ਼ ਹੋ ਜਾਂਦੀ ਆ। ਟੂ ਓਵਰਕਮ ਦੀ ਡਰੋਬੈਕ ਆਫ ਦੇਅਰ ਫਾਰਮੂਲੇਸ਼ਨ, ਕਹਿੰਦੇ ਜੀ ਇਹਨਾਂ ਦੀ ਫਾਰਮੂਲੇਸ਼ਨ ਜਿਹਦੇ ਕਿ ਦਾ ਕੋਈ ਨੁਕਸਾਨ ਨਾ ਹੋਵੇ, ਇਹ ਸਾਡੀ ਕੀਤੀ ਹੋਈ ਮਿਹਨਤ ਖਰਾਬ ਨਾ ਜਾਏ, ਇਸ ਕਰਕੇ ਇਹ ਕੀ ਕਰਦੇ ਨੇ, ਸ਼ੈਲ ਲਾਈਫ ਨੂੰ ਐਕਸਟੈਂਡ ਕਰ ਦਿੰਦੇ ਨੇ। ਮਾਈਕਰੋ ਜਿਹੜੇ ਅਸੀਂ ਨਾਲ ਚਿਪਕਾਏ ਹੁੰਦੇ ਨੇ ਉਹਨਾਂ ਨਾਲੋਂ ਹਟ ਜਾਣਾ, ਡਿਟੈਚ ਹੋਣਾ ਰਿਡਿਊਸ ਕਰ ਦਿੰਦੇ ਨੇ, ਕਿ ਮਾਈਕਰੋਬਸ ਉਹਨਾਂ ਨੂੰ ਲੱਥ ਕੇ ਕਿਤੇ ਸਾਡੀ ਰਿਜ਼ਲਟ ਨੂੰ ਜ਼ੀਰੋ ਨਾ ਕਰਦੇ ਨੇ, ਇਸ ਕਰਕੇ ਮਾਈਕਰੋਬਸ ਨੂੰ ਨਾਲ ਅਟੈਚ ਰਹਿਣ ਦਿੰਦੇ ਨੇ। ਉਹਦੇ ਨਾਲ ਕੀ ਹੁੰਦੀ ਹੈ, ਸਾਡੀ ਜਿਹੜੀ ਦੇਰ ਐਪਲੀਕੇਸ਼ਨ ਐਫੀਕੇਸੀ ਜਿਹੜੀ ਇਨਹੈਂਸ ਹੁੰਦੀ ਹੈ, ਇਨਕਰੀਜ਼ ਹੁੰਦੀ ਹੈ। So how we do the bio encapsulation, you can see over here in the picture as shown in the picture. Cell suspension, in the first beaker we have different type of cells, you can say living strains, and then in the second, the gray one having a alliginate solution, just a solution which is used to stick the microorganism over the seed or over the substance. So with the help of this calcium in a calcium chloride solution, so all the
microorganisms get attached with the seeds, ठीक है। और बेटा ये ਜਿਹੜੇ ਬੀਡਸ ਹੁੰਦੀਆਂ ਨੇ ਇਹ ਬਾਇਓਡੀਗ੍ਰੇਡੇਬਲ ਹੁੰਦੀਆਂ ਨੇ, ਇਹ ਇਨਵਾਇਰਮੈਂਟ ਨਹੀਂ ਇਨਵਾਇਰਮੈਂਟ ਨੂੰ ਕੋਈ ਹਾਰਮ ਨਹੀਂ ਕਰਦੀਆਂ, ਜਿਹੜੇ ਬੈਕਟੀਰੀਆ ਨੂੰ ਰਿਲੀਜ਼ ਕਰਾ ਦਿੰਦੀਆਂ ਨੇ ਕਿ ਉਹ ਰੂਟਸ 'ਤੇ ਜਾ ਕੇ ਰਾਈਜ਼ੋਸਫੀਅਰ 'ਤੇ ਕਲੋਨੋਨਾਈਜ਼ ਹੋ ਜੇ ਅਤੇ ਸੀਡ ਜਰਮੀਨੇਸ਼ਨ ਸ਼ੁਰੂ ਕਰ ਦੇ। ਅਤੇ ਇਹਨਾਂ ਦਾ ਇੱਕ ਐਂਬੀਐਂਟ ਟੈਂਪਰੇਚਰ ਹੁੰਦਾ ਹੈ, ਅਸੀਂ ਇਹਨਾਂ ਨੂੰ ਬਹੁਤ ਸਮੇਂ ਤੱਕ ਇਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖ ਸਕਦੇ ਹਾਂ, ਠੀਕ ਹੈ, ਬਾਇਓ ਫਰਟੀਲਾਈਜ਼ਰ ਬੀਡਸ ਨੂੰ। ਅਤੇ ਇਹਨਾਂ ਦੀ ਸਟੋਰੇਜ ਨੂੰ ਜ਼ਿਆਦਾ ਬਹੁਤ ਘੱਟ ਜਗ੍ਹਾ ਚਾਹੀਦੀ ਹੁੰਦੀ ਹੈ, ਅਤੇ ਜਿਹੜੀ ਇਹਨਾਂ ਦੀ ਕੁਆਲਿਟੀ ਹੈ ਨੰਬਰ ਆਫ ਬੈਕਟੀਰੀਆ ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਔਰ ਸਿੰਪਲ ਹੁੰਦੀ ਹੈ। ਯੂ ਕੈਨ ਸ਼ੇਅਰ ਹੇਅਰ ਦਾ ਡਿਫਰੈਂਟ biofertilizer who are those are in demand in the market. We having different brands of the biofertilizers, so you can see in the picture. Then next one is the production. This is one of the most important diagram. You must learn it and must draw it, and this one is the important. In the single figure you can understand the whole process of the production of biofertilizer. So here we having a mother culture. In the very first test tube is showing the mother culture. I'll show you the clearly. Then mother culture, then slant and broth. All these are the test tubes that we have prepared within the laboratory or in the microbiome lab. Then this broth is transferred into the small flask, from small to the large flask. After that it will transfer to the shaker for the limited requirement, and then transfer it to the fermenter a large scale production. ਬੇਟਾ ਸਭ ਤੋਂ ਪਹਿਲਾਂ ਸਾਡੀ ਨਿੱਕੀਆਂ ਨਿੱਕੀਆਂ ਬਰੋਥ ਅਸੀਂ ਤਿਆਰ ਕਰਦੀਆਂ, ਪਹਿਲਾਂ ਥੋੜ੍ਹੀ ਥੋੜ੍ਹੀ ਤੋਂ ਜ਼ਿਆਦਾ ਤੋਂ ਹੋਰ ਜ਼ਿਆਦਾ ਛੋਟੀ ਕਲਾਸ ਤੋਂ ਵੱਡੀ ਫਲਾਸ ਦੇ ਵਿੱਚ ਬਰੋਥ ਤਿਆਰ ਕੀਤੀ। ਬਰੋਥ ਨੂੰ ਫਿਰ ਅਸੀਂ ਸ਼ੇਕਰ 'ਚ ਰੱਖਿਆ, ਫਿਰ ਉਸ ਤੋਂ ਬਾਅਦ ਫਰਮੈਂਟਰ 'ਚ ਰੱਖਿਆ। ਫਰਮੈਂਟਰ 'ਚ ਕੀ ਹੈ, ਲਾਰਜ ਸਕੇਲ ਪ੍ਰੋਡਕਸ਼ਨ। ਜਿਹੜੀ ਸਾਡੀ ਚੀਜ਼ ਗ੍ਰਾਮਾਂ 'ਚ ਸੀ ਉਹ ਕੁਆਂਟਲਾਂ 'ਚ ਬਣਨੀ ਤਿਆਰ ਹੋ ਜਾਏਗੀ। ਉਹ ਬਣਨ ਤੋਂ ਬਾਅਦ ਬਰੋਥ ਦੀ ਚੈਕਿੰਗ ਹੋਏਗੀ। ਚੈਕਿੰਗ ਹੋਣ ਤੋਂ ਬਾਅਦ ਅਸੀਂ ਕੀ ਕਰਾਂਗੇ, ਉਹ ਬਰੋਥ ਨੂੰ ਬਲੈਂਡ ਕਰਾਂਗੇ, ਸਟਰਾਈਲ ਕਰਾਂਗੇ, ਠੀਕ ਹੈ। ਉਹਨੂੰ ਪ੍ਰੋਪਰਲੀ ਕਹਿੰਦੇ ਮਾਈਕਰੋ ਆਰਗੈਨਿਜ਼ਮਸ ਨੂੰ ਆਈਸੋਲੇਟ ਕਰਕੇ ਆਈਸੋਲੇਟ ਕੀਤੇ ਹੋਏ ਮਾਈਕਰੋ ਆਰਗੈਨਿਜ਼ਮ ਨੂੰ ਪ੍ਰੋਪਰਲੀ ਬਾਇਓ ਇਨਕੈਪਸੂਲੇਸ਼ਨ ਕਰਾਂਗੇ। ਇਹ ਜਿਹੜੀ ਸਾਡੀ ਕੋਲ ਹੈ ਨਾ ਲਿਖਿਆ ਬਰੋਥ ਇਜ਼ ਬਲੈਂਡਿੰਗ ਐਂਡ ਵਿਦ ਸਟਰਾਈਲ ਕੈਰੀਅਰ। ਬੇਟਾ ਇਹ ਜਿਹੜੀ ਵਾਈਟ ਐਂਡ ਬਲੈਕ ਡਾਟ ਦਿਖਾਈ ਦੇ ਰਹੇ ਨੇ, ਇਹ ਇਨਕੈਪਸੂਲੇਸ਼ਨ ਹੋ ਰਹੀ ਹੈ। ਜਿਹੜੀ ਬਲੈਕ ਨੇ ਉਹਨਾਂ ਦੇ ਉੱਤੇ ਕੀ ਹੋ ਰਿਹਾ, ਸਾਡੇ ਕੋਲ ਸੀਡਸ ਦੇ ਉੱਤੇ ਮਾਈਕਰੋ ਆਰਗੈਨਿਜ਼ਮ ਅਸੀਂ ਇਨਕੈਪਸੂਲੇਟ ਕਰਾ ਦਿੱਤੇ ਗਏ ਨੇ। ਉਹਨਾਂ ਨੂੰ ਉਸ ਤੋਂ ਬਾਅਦ ਪ੍ਰੋਪਰਲੀ ਅਸੀਂ ਉਹਨੂੰ ਪੈਕ ਕਰਾਂਗੇ ਪੋਲੀਥੀਨ ਬੈਗ 'ਚ। ਪੈਕ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ 25 ਡਿਗਰੀ ਸੈਲਸੀਅਸ 'ਤੇ ਇੱਕ ਐਂਬੀਐਂਟ ਟੈਂਪਰੇਚਰ 'ਤੇ ਅਸੀਂ ਉਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖਾਂਗੇ। ਆਫਟਰ ਪ੍ਰੀਜ਼ਰਵੇਸ਼ਨ ਵੀ ਜਸਟ ਚੈਕਿੰਗ ਦ ਕੁਆਲਿਟੀ। ਆਫਟਰ ਦ ਕੁਆਲਿਟੀ ਚੈਕਿੰਗ ਸਟੋਰੇਜ ਇਨ ਲੋ ਟੈਂਪਰੇਚਰ, ਅਸੀਂ ਉਹਨੂੰ ਲੋ ਟੈਂਪਰੇਚਰ ਸਟੋਰ ਕਰਕੇ ਰੱਖਾਂਗੇ। ਵੈਨ ਦੇਰ ਇਜ਼ ਅ ਡਿਮਾਂਡ ਇਨ ਦ ਮਾਰਕੀਟ ਵੀ ਸਪਲਾਈ ਟੂ ਦੀ ਫਾਰਮਰਸ ਔਰ ਸੈਲ ਇਟ ਟੂ ਦੀ ਮਾਰਕੀਟ। So this is the whole process of the production of biofertilizer. Very simple to understand people. There is no any problem. So this is the topic what actually we have did today. Then stages of development of biofertilizer. This one is the stages. First of all, just to isolate the microbes from these roots, and then do the ਪਹਿਲਾਂ ਬੇਟਾ ਮਿੱਟੀ ਤੋਂ ਮਾਈਕਰੋ ਆਰਗੈਨਿਜ਼ਮ ਲੈ ਕੇ ਉਹਨਾਂ ਨੂੰ ਅਸੀਂ ਲੈਬੋਰਟਰੀ ਵਿੱਚ ਸਕਰੀਨਿੰਗ ਕਰਾ ਕੇ ਪ੍ਰੋਪਰਲੀ, ਠੀਕ ਹੈ, ਉਹਨਾਂ ਨੂੰ ਸਕਰੀਨਿੰਗ ਤੋਂ ਬਾਅਦ ਲੈਬੋਰਟਰੀ ਸਕਰੀਨਿੰਗ ਤੋਂ ਬਾਅਦ ਪਲਾਂਟ ਗਰੋਥ ਲਈ ਫਿਰ ਅਸੀਂ ਗ੍ਰੀਨ ਹਾਊਸ 'ਚ ਉਹਨਾਂ ਦੀ ਸਕਰੀਨਿੰਗ ਕਰਾਉਣੀ ਮਾਈਕਰੋਬਸ ਦੀ ਕਿ ਪ੍ਰਮੋਟ ਗਰੋਥ ਇਨ ਦੀ ਪੋਟਡ ਪਲਾਂਟ। ਉਹਨਾਂ ਨੂੰ ਦੇਖਾਂਗੇ ਪੋਟਡ ਪਲਾਂਟ ਦੇ ਵਿੱਚ ਗਮਲੇ ਦੇ ਵਿੱਚ ਲਾ ਕੇ ਕਿ ਉਹ ਗਰੋਥ ਨੂੰ ਪ੍ਰਮੋਟ ਕਰਦੇ ਨੇ। ਫਿਰ ਬੇਟਾ ਅਸੀਂ ਉਹਨੂੰ ਫੀਲਡ ਦੇ ਵਿੱਚ ਅਪਲਾਈ ਕਰਕੇ ਦੇਖਾਂਗੇ ਫੀਲਡ ਦੇ ਵਿੱਚ ਉਹ ਕਰੋਪ ਦੇ ਉੱਤੇ ਇਫੈਕਟ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ, ਠੀਕ ਹੈ। ਜੇ ਸਾਨੂੰ ਵਧੀਆ ਲੱਗ ਰਿਹਾ ਤਾਂ ਫਿਰ ਅਸੀਂ ਬੇਟਾ ਉਹਦਾ ਇਨੋਕੂਲਮ ਲਵਾਂਗੇ, ਰੀਫਾਈਨਮੈਂਟ ਆਫ ਇਨੋਕੂਲਮਸ। ਅਸੀਂ ਇਨੋਕੂਲਮਸ ਲੈ ਕੇ ਉਹਦਾ ਇਨਵਾਇਰਮੈਂਟਲ ਇੰਪੈਕਟ ਟੈਸਟ ਕਰਾਂਗੇ, ਸਬਸਟੈਂਸ਼ੀਅਨ ਆਫ ਮਾਈਕਰੋਬਸ, ਐਂਡ ਫਿਰ ਬੇਟਾ ਉਹਨੂੰ ਅੱਗੇ ਪ੍ਰੋਡਕਸ਼ਨ ਹੀ ਲੈ ਕੇ ਜਾਵਾਂਗੇ। ਪ੍ਰੋਡਕਸ਼ਨ ਤੁਸੀਂ ਪੜ੍ਹ ਹੀ ਲਿਆ ਕਿ ਉਹਨੂੰ ਅਸੀਂ ਲੈਬੋਰਟਰੀ 'ਚ ਪਹਿਲਾਂ ਟੈਸਟ ਟਿਊਬ 'ਚ ਕਲਚਰ ਕਰਾਂਗੇ, ਫਿਰ ਉਹਨੂੰ ਛੋਟੀ ਫਲਾਸਕ, ਵੱਡੀ ਫਲਾਸਕ, ਫਿਰ ਫਰਮੈਂਟਰ ਤੋਂ ਬਾਅਦ ਉਹਨੂੰ ਆਈਸੋਲੇਟ ਕਰਨ ਤੋਂ ਬਾਅਦ ਇਨਕੈਪਸੂਲੇਟ ਕਰਾਂਗੇ। ਇਨਕੈਪਸੂਲੇਟ ਕਰਨ ਤੋਂ ਬਾਅਦ ਅਸੀਂ ਉਹਨੂੰ ਪ੍ਰੋਪਰਲੀ ਪੋਲੀਥੀਨ ਬੈਗ ਦੇ ਵਿੱਚ ਰੱਖਾਂਗੇ। ਫਿਰ ਉਹਦੀ ਕਿਉਰਿੰਗ ਕਰਾਂਗੇ ਕੰਟਰੋਲ ਟੈਂਪਰੇਚਰ 'ਤੇ। ਕੁਆਲਿਟੀ ਚੈੱਕ ਕਰਨ ਤੋਂ ਬਾਅਦ ਅਸੀਂ ਉਹਨੂੰ ਸਟੋਰ ਕਰਕੇ ਅਤੇ ਸਪਲਾਈ ਕਰ ਦਾਂਗੇ। ਜੇ ਤੁਸੀਂ ਮਾਸ ਪ੍ਰੋਡਕਸ਼ਨ ਕਰਨੀ ਹੈ ਬੇਟਾ, ਮਾਸ ਮਤਲਬ ਬਹੁਤ ਜ਼ਿਆਦਾ ਕਰਨੀ ਹੈ, ਅਤੇ ਅਸੀਂ ਉਹਨੂੰ ਬੇਟਾ ਅਸੀਂ ਪੜ੍ਹ ਹੀ ਲਿਆ ਪਹਿਲਾਂ ਉਹਨੂੰ ਬੈਕਟੀਰੀਅਲ ਕਲਚਰ ਨੂੰ ਅਸੀਂ ਉਹਦੀ ਨਿਊਟਰੈਂਟ ਬਰੋਥ ਬਣਾਵਾਂਗੇ। ਫਿਰ ਉਹਨੂੰ ਕਲਚਰ ਨੂੰ ਅਸੀਂ ਸ਼ੇਕਿੰਗ 'ਤੇ ਰੱਖਾਂਗੇ 32 ਡਿਗਰੀ ਸੈਲਸੀਅਸ ਤੱਕ। ਫਿਰ ਬੇਟਾ ਉਹਨੂੰ ਇਨਕਿਊਬੇਟ ਕਰਕੇ ਉਹਨੂੰ ਮੈਕਸੀਮਮ ਸੈੱਲ ਪਾਪੂਲੇਸ਼ਨ ਨੂੰ
ਇਨਕਰੀਜ਼ ਕਰਾਵਾਂਗੇ, ਮਤਲਬ ਜਿਹੜੀ ਛੋਟੀ ਜਿਹੀ ਫਲਾਕ ਸੀ ਉਹਨੂੰ ਫਰਮੈਂਟ ਜਿਹੜੀ ਗ੍ਰਾਮ 'ਚ ਚੀਜ਼ ਸੀ ਉਹਨੂੰ ਕੁਇੰਟਲਾਂ ਤੱਕ ਲੈ ਕੇ ਜਾਵਾਂਗੇ। ਲੈਣ ਤੋਂ ਬਾਅਦ ਅੰਡਰ ਆਪਟੀਮਮ ਕੰਡੀਸ਼ਨ ਦੇ ਵਿੱਚ ਅਸੀਂ 4 ਤੋਂ 5 ਦਿਨ ਲੱਗਣਗੇ ਰਾਈਜ਼ੋਬੀਅਮ ਨੂੰ, 5 ਤੋਂ 7 ਦਿਨ ਲੱਗਣਗੇ, ਠੀਕ ਹੈ, ਐਜ਼ੋਸਪਿਰਿਲਮ ਨੂੰ, ਅਤੇ 6 ਤੋਂ 7 ਦਿਨ ਲੱਗਣਗੇ ਐਜ਼ੋਟੋਬੈਕਟਰ ਨੂੰ। ਇਹਨਾਂ ਦੇ ਇੰਨੇ ਦਿਨ ਲੱਗਣਗੇ ਆਪਟੀਮਮ ਕੰਡੀਸ਼ਨ ਦੇ ਵਿੱਚ ਇਹਨਾਂ ਦੀ ਪਾਪੂਲੇਸ਼ਨ ਨੂੰ ਇਨਕਰੀਜ਼ ਕਰਨ ਲਈ, ਠੀਕ ਹੈ, ਥੋੜ੍ਹੀ ਤੋਂ ਜ਼ਿਆਦਾ ਬਣਾਉਣ ਲਈ। ਫਿਰ ਅਸੀਂ ਉਹਨੂੰ ਜਿਹੜਾ ਹੋਏਗਾ ਉਹਨੂੰ ਐਜ਼ ਅ ਸਟਾਰਟਰ ਯੂਜ਼ ਕਰਾਂਗੇ ਔਰ ਉਹਨੂੰ ਫਰਮੈਂਟਰਸ ਦੀ ਹੈਲਪ ਦੇ ਨਾਲ ਉਹਨੂੰ ਕਮਰਸ਼ੀਅਲ ਲੈਵਲ 'ਤੇ ਲੈ ਕੇ ਜਾਵਾਂਗੇ। ਅਤੇ ਮੀਡੀਆ ਯੂਜ਼ਡ ਫॉर ਮਾਸ ਕਲਚਰਿੰਗ, ਬੇਟਾ ਮੀਡੀਆ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਕੋਈ ਵੀ ਨਹੀਂ, ਮਤਲਬ ਰਾਈਜ਼ੋਬੀਅਮ ਲਈ ਯੀਸਟ ਐਕਟ੍ਰੈਕਟ, ਮੈਨੀਟੋਲ, ਐਗਾਰ ਪਲੱਸ ਕੌਨਗੋਰਡ ਕਰ ਸਕਦੇ ਹੋ। ਐਜ਼ੋਸਪਿਰਿਲਮ ਲਈ ਤੁਸੀਂ ਇੰਡੋਬਰੀਨਰਸ, ਮੈਲਿਕ ਐਸਿਡ ਬਰੋਥ ਵਿਦ ਸੋਡੀਅਮ ਕਲੋਰਾਈਡ ਕਰ ਸਕਦੇ ਹੋ। ਐਜ਼ਟੋਬੈਕਟਰ ਲਈ ਤੁਸੀਂ ਵੌਕਸਮਨ ਨੰਬਰ 77 ਬਰੋਥ ਯੂਜ਼ ਕਰ ਸਕਦੇ ਹੋ। ਫੌਸ ਬੈਕਟੀਰੀਆ ਲਈ ਤੁਸੀਂ ਪੀਕੋ ਵੈਸਕਿਸ ਬਰੋਥ ਕਰ ਸਕਦੇ ਹੋ, ਪੀਕੋ ਵਾਸਕਾਈਜ਼ ਬਰੋਥ, ਦੈਨ ਸੂਡੋਮੋਨਾਸ ਲਈ ਕਿੰਗਸ ਬੀ ਬਰੋਥ and trichoderma PDB. These are the broth for the culturing. Here again the flow chart showing the preparation or production of biofertilizer. I think is very clear to you. If there is any problem you can ask me. No any again and again same thing has explained. Then appropriate media prepare ਕਰਨਾ। ਮੀਡੀਆ ਤੋਂ ਤੁਸੀਂ ਏਸੈਪਟਿਕ ਬੈਕਟੀਰੀਅਲ ਏਸੈਪਟਿਕ ਕੰਡੀਸ਼ਨ ਦੇ ਬੈਕਟੀਰੀਅਲ ਸਟ੍ਰੇਨ ਲੈ ਕੇ ਉਹਦਾ ਸਟਾਰਟਰ ਲੈ ਕੇ ਫਰਮੈਂਟਰ ਦੇ ਵਿੱਚ ਪਾ ਕੇ ਉਹਨੂੰ ਕੁਇੰਟਲਾਂ 'ਚ ਤਿਆਰ ਕਰਨ ਤੋਂ ਬਾਅਦ ਉਹਨੂੰ ਸਟਰਲਾਈਜ਼ ਕਰਨਾ ਹੈ। ਫਿਰ ਉਹਨੂੰ ਪ੍ਰੋਪਰਲੀ ਸੈੱਲ ਨੂੰ ਗਰੋ ਕਰਨ ਤੋਂ ਬਾਅਦ ਉਹਨੂੰ ਇਨੋਕੂਲਮ ਔਰਗਨਿਜ਼ਮ ਨੂੰ ਸੀਡ ਦੇ ਨਾਲ ਅਟੈਚ ਕਰਕੇ ਉਹਦੇ ਸੈੱਲਸ ਨੂੰ ਹਾਰਵੈਸਟ ਕਰ ਲੈਣਾ ਅਤੇ ਫਿਰ ਉਹਨੂੰ ਪ੍ਰੋਪਰਲੀ ਤੁਸੀਂ ਕਰ ਦੇਣਾ ਪੈਕਿੰਗ, ਕੁਆਲਿਟੀ ਚੈੱਕ ਕਰਕੇ ਪੈਕਿੰਗ ਕਰਕੇ ਉਹਨੂੰ ਮਾਰਕੀਟ 'ਚ ਅਵੇਲੇਬਲ ਕਰ ਦੇਣਾ। ਕੈਰੀਅਰ ਮਟੀਰੀਅਲਸ ਨੇ, ਤੁਸੀਂ ਜ਼ਿਆਦਾ ਕੈਰੀਅਰ ਮਟੀਰੀਅਲ ਕਿਹੜੇ ਨਾਲ ਤੁਸੀਂ ਮਾਈਕਰੋ ਆਰਗਨਿਜ਼ਮ ਨੂੰ ਅਟੈਚ ਕਰ ਸਕਦੇ ਹੋ। ਕੈਰੀਅਰ ਮਟੀਰੀਅਲ ਦੇ ਵਿੱਚ ਤੁਸੀਂ ਉਹ ਚੀਪ ਹੋਣਾ ਚਾਹੀਦਾ, ਸਸਤਾ ਹੋਣਾ ਚਾਹੀਦਾ, ਠੀਕ ਹੈ, ਲੋਕਲੀ ਅਵੇਲੇਬਲ ਹੋਣਾ ਚਾਹੀਦਾ, ਉਹਦਾ ਹਾਈ ਔਰਗੈਨਿਕ ਮੈਟਰ ਕੰਟੈਂਟ ਹੋਣਾ ਚਾਹੀਦਾ, ਉਹਦਾ ਕੋਈ ਟੌਕਸਿਕ ਕੈਮੀਕਲ ਇਫੈਕਟ ਨਹੀਂ ਹੋਣਾ ਚਾਹੀਦਾ। ਇਟਸ ਵਾਟਰ ਹੋਲਡਿੰਗ ਕਪੈਸਿਟੀ ਮੋਰ ਦੈਨ 50%. The main point is to be noted that a water holding capacity should be more than 15%. Easy to process. So here we having different carriers are shown here in this figure that are press mud, lignite, then charcoal, coconut shell, rice husk, cellulose powder, then leaf manure, and last one is the peat. Here are the some parameters: base material, manufacturing, base material rhizobium carrier based, then manufacturing with the case, see the case of rhizobium. Here we having manufacturing 10⁸ per gram carrier, then expiry 10:7 per gram carrier, expiry period 6 months, permissible contamination, no contamination at 10⁸. pH should be 6 to 7. Strain should be checked serologically. Carrier 150 to 212 micron, and nodulation test positive. These are the parameters for rhizobium, again for azotobacter, and then the azospirillum, and then the PSB. Inoculants packets you can prepare, ਨਿਊਟਰਲਾਈਜ਼ ਉਹਨੂੰ ਸਟਰਲਾਈਜ਼ ਕਰ ਲੈਣਾ ਪੈਕਟਸ ਨੂੰ, ਜਿਨ੍ਹਾਂ ਦੇ ਜੋ ਪ੍ਰੋਪਰ ਸਾਫ਼ ਹੋਣੇ ਚਾਹੀਦੇ, ਸਟਰਲਾਈਜ਼ ਹੋਣੇ ਚਾਹੀਦੇ। ਜਿਹੜਾ ਫਰਮੈਂਟਰ ਤੋਂ ਤੁਸੀਂ ਬੈਕਟੀਰੀਅਲ ਕਲਚਰ ਲਿਆ ਆ ਉਹ ਪ੍ਰੋਪਰ ਸਟਰਲਾਈਜ਼ਡ ਕੈਰੀਅਰ ਦੇ ਨਾਲ ਉਹਨੂੰ ਮਿਕਸ ਕਰਕੇ ਜਾਂ ਮਕੈਨੀਕਲ ਮਿਕਸਚਰ ਦੇ ਨਾਲ, ਅਤੇ ਉਹਨੂੰ ਮਿਕਸ ਕਰਕੇ ਇਨੋਕੂਲੈਂਟਸ ਨੂੰ ਅਸੀਂ ਪੋਲੀਥੀਨ ਬੈਗ ਦੇ ਵਿੱਚ ਪੈਕ ਕਰ ਲੈਣਾ, ਸੀਲ ਕਰ ਲੈਣਾ, ਠੀਕ ਹੈ। ਅਤੇ ਫਿਰ ਜਿਹੜਾ ਲਿਫਾਫਾ ਤੁਸੀਂ ਬਣਾਉਣਾ ਹੈ, ਪੋਲੀਥੀਨ ਬੈਗ ਸ਼ੁੱਡ ਬੀ ਲੋ ਡੈਨਸਿਟੀ ਗ੍ਰੇਡ, ਉਹਦੀ ਡੈਨਸਿਟੀ ਘੱਟ ਹੋਣੀ ਚਾਹੀਦੀ ਹੈ। ਥਿਕਨੈਸ ਬੈਗ ਦੀ 5 ਤੋਂ
75 ਮਾਈਕਰੋਨ ਹੋਣੀ ਚਾਹੀਦੀ। ਪੈਕਟ ਸ਼ੁੱਡ ਬੀ ਮਾਰਕਡ ਵਿਦ, ਜਿਹੜਾ ਤੁਹਾਡਾ ਪੈਕਟ ਹੋਣਾ ਚਾਹੀਦਾ, ਪੈਕਟ ਦੇ ਉੱਤੇ ਬੇਟਾ ਜਿਹੜਾ ਚੀਜ਼ ਅਸੀਂ ਬਾਇਓ ਫਰਟੀਲਾਈਜ਼ਰ ਪੈਕ ਕਰਨਾ ਹੈ ਉਹ ਪੈਕਟ ਦੀ ਪਹਿਲਾਂ ਡੈਨਿਸਟੀ ਘੱਟ ਹੋਣੀ ਚਾਹੀਦੀ, ਡੈਨਿਸਟੀ ਗ੍ਰੇਡ, ਠੀਕ ਹੈ, ਮਤਲਬ ਬਹੁਤੀ ਵਧੀਆ ਕੁਆਲਿਟੀ ਦਾ ਨਹੀਂ, ਲੋ ਕੁਆਲਿਟੀ ਮੀਨਸ ਟੂ ਸੇ ਮਤਲਬ ਬਹੁਤਾ ਭਾਰਾ ਨਹੀਂ ਹੋਣਾ ਚਾਹੀਦਾ ਬੈਗ, ਡੈਨਿਸਟੀ ਮਤਲਬ ਥੋੜ੍ਹੀ ਲੋ ਥੋੜ੍ਹਾ ਹਲਕਾ ਜਿਹਾ ਬੈਗ ਹੋਣਾ ਚਾਹੀਦਾ। ਥਿਕਨੈਸ ਉਹਦੀ 50 ਤੋਂ 75 ਮਾਈਕਰੋਨ ਹੋਣੀ ਚਾਹੀਦੀ ਹੈ। ਪੈਕਟ ਦੇ ਉੱਤੇ ਤੁਹਾਡੇ ਆਹ ਚੀਜ਼ਾਂ ਲਿਖਣੀਆਂ ਚਾਹੀਦੀਆਂ, ਨੇਮ ਆਫ ਦੀ ਮੈਨੂਫੈਕਚਰ, ਤੁਹਾਡੇ ਮੈਨੂਫੈਕਚਰ ਕਿੰਨੇ ਫੈਕਚਰ ਕੀਤੇ ਹੈ, ਨੇਮ ਆਫ ਦੀ ਪ੍ਰੋਡਕਟ, ਤੁਹਾਡੇ ਬਾਇਓ ਫਰਟੀਲਾਈਜ਼ਰ ਦਾ ਨਾਮ ਕੀ ਹੈ, ਸਟ੍ਰੇਨ ਕਿਹੜੀ ਉਹ 'ਚ ਯੂਜ਼ ਕੀਤੀ ਹੈ, ਕਿਹੜੀ ਕ੍ਰੌਪ ਲਈ ਉਹਨੂੰ ਰਿਕਮੈਂਡਡ ਕੀਤਾ ਗਿਆ ਹੈ, ਠੀਕ ਹੈ। ਮੈਥਡ ਆਫ ਇਨੋਕੂਲੇਸ਼ਨ, ਤੁਸੀਂ ਇਨੋਕੂਲੇਸ਼ਨ ਦਾ ਕਿਹੜਾ ਮੈਥਡ ਯੂਜ਼ ਕੀਤਾ ਹੈ, ਕਿਹੜੀ ਤਰੀਕ ਨੂੰ ਕੀਤਾ ਹੈ, ਕਿਹੜਾ ਉਹਦਾ ਬੈਚ ਨੰਬਰ ਹੈ, ਐਕਸਪਾਇਰੀ ਡੇਟ ਕਿਹੜੀ ਹੈ, ਉਹਦਾ ਪ੍ਰਾਈਸ ਕਿੰਨੇ ਨੇ, ਇੰਡਸਟਰੀ ਦਾ ਫੁੱਲ ਐਡਰੈਸ ਅਤੇ ਸਟੋਰੇਜ ਇੰਸਟਰਕਸ਼ਨ, ਤੁਸੀਂ ਇਹਨੂੰ ਕਿੱਦਾਂ ਸਟੋਰ ਕਰਨਾ ਹੈ, ਠੀਕ ਹੈ। ਕੁਆਲਿਟੀ ਕੋਡ ਸਟੈਂਡਰਡਸ ਫॉर ਬਾਇਓ ਫਰਟੀਲਾਈਜ਼ਰਸ, ਠੀਕ ਹੈ। ਰਾਈਟ ਟਾਈਪ ਆਫ ਮਾਈਕਰੋ ਆਰਗੈਨਿਜ਼ਮਸ ਹਮੇਸ਼ਾ ਯੂਜ਼ ਕਰਨਾ ਹੈ, ਉਹ ਮਾਈਕਰੋ ਆਰਗੈਨਿਜ਼ਮ ਐਕਟਿਵ ਹੋਣਾ ਚਾਹੀਦਾ, ਉਹ ਡਿਜ਼ਾਇਰ ਨੰਬਰ 'ਚ ਵਿੱਚ ਹੋਣਾ ਚਾਹੀਦਾ। ਅਤੇ ਕੁਆਲਿਟੀ ਆਫ ਇਨੋਕੂਲੈਂਟਸ ਸਕਸੈਸ ਔਰ ਫੇਲੀਅਰ ਐਂਡ ਅਸੈਪਟੈਂਸ ਔਰ ਰਿਜੈਕਸ਼ਨ ਦੀ ਜਿਹੜੀ ਕੁਆਲਿਟੀ ਹੈ ਸਾਡੇ ਕੋਲ ਇਨੋਕੂਲੈਂਟ ਦੀ, ਉਹ ਦੇਖਣੀ ਹੈ ਕਿ ਉਹਦੀ ਸਕਸੈਸ ਹੈ, ਜੇ ਸਕਸੈਸ ਤਾਂ ਤੈਨੂੰ ਅਸੈਪਟ ਕਰਨਾ, ਜੇ ਫੇਲੀਅਰ ਹੈ ਤੈਨੂੰ ਰਿਜੈਕਟ ਕਰਨਾ। ਕੰਟਰੋਲ ਲੈਲ ਵੇਰੀਅਸ ਸਟੇਜ ਪ੍ਰੋਡਕਸ਼ਨ ਮਾਰਕੀਟਿੰਗ ਐਂਡ ਐਪਲੀਕੇਸ਼ਨ ਟਾਈਮ 'ਤੇ ਹਮੇਸ਼ਾ ਉਹ ਵੈਲ ਕੰਟਰੋਲਡ ਹੋਣਾ ਚਾਹੀਦਾ ਬਾਇਓ ਫਰਟੀਲਾਈਜ਼ਰ, ਇਹ ਨਾ ਉਹਦੇ 'ਚ ਕੋਈ ਨਾ ਕੋਈ ਚੇਂਜਿਸ ਆ ਜਾਣ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ ਰੈਗੂਲਰ ਇੰਸਪੈਕਸ਼ਨ ਆਫ ਕੁਆਲਿਟੀ ਕੰਟਰੋਲ ਅਥੋਰਿਟੀਜ਼ ਅੰਡਰ ਐਕਟ, ਜਿਹੜੇ ਕੁਆਲਿਟੀ ਕੰਟਰੋਲਸ ਸਾਡੇ ਕੋਲ QC ਹੈ ਉਹਦੇ ਅੰਦਰ ਤੁਸੀਂ ਅਥੋਰਿਟੀਜ਼ ਨੇ ਪ੍ਰੋਪਰ ਟਾਈਮ ਟੂ ਟਾਈਮ ਉਹਨੂੰ ਚੈੱਕ ਕਰਨਾ ਹੈ। ਸਟੇਨਸ ਦੀ ਕਿਆ ਗਰੰਟੀ ਹੈ, ਡੈਨਿਸਟੀ ਜਿਹੜੀ ਸਟੇਨ ਦੀ ਹੈ ਉਹ ਗਰੰਟਿਡ ਹੈ, ਜੇ ਗਰੰਟਿਡ ਹੈ ਤਾਂ ਉਹਨੂੰ ਅਸੈਸਮੈਂਟ ਕਰਨੀ ਹੈ ਉਹਦੀ। ਇਫੈਕਟ ਇੰਡੀਕੇਟਰਸ ਆਫ ਬਾਇਓ ਫਰਟੀਲਾਈਜ਼ਰਸ, ਜਿਹੜੀ ਮੇਨ ਐਕਟੀਵਿਟੀ ਆ ਉਹ ਚੈੱਕ ਕਰਨੀ ਹੈ ਬਾਇਓ ਫਰਟੀਲਾਈਜ਼ਰਸ ਦੀ, ਜੇ ਨਹੀਂ ਠੀਕ ਹੈਗੀ ਉਹਨੂੰ ਦੁਬਾਰਾ ਇੰਸਪੈਕਸ਼ਨ ਲਈ ਲੈ ਕੇ ਜਾਓ, ਜੋ ਠੀਕ ਹੈ ਤਾਂ ਉਹਨੂੰ ਪ੍ਰੋਪਰ ਇਵੈਲੂਏਟ ਕਰੋ ਅਤੇ ਉਹਨੂੰ ਰਜਿਸਟਰ ਕਰ ਦਿਓ ਅੰਡਰ ਦੀ ਰੈਗੂਲੇਸ਼ਨ। ਉਹ ਬਾਇਓ ਫਰਟੀਲਾਈਜ਼ਰ ਨੂੰ ਪ੍ਰੋਪਰ ਅਥੋਰਿਟੀਜ਼ ਕੀ ਕਰ ਦੇਣਗੀਆਂ, ਰਜਿਸਟਰ ਕਰ ਦੇਣਗੀਆਂ ਅਤੇ ਉਹਨੂੰ ਤੁਸੀਂ ਵੇਚ ਸਕਦੇ ਹੋ ਅੱਗੇ ਤੋਂ, ਠੀਕ ਹੈ। ਮੇਨ ਬਾਇਓ ਐਪਲੀਕੇਸ਼ਨ, ਬਾਇਓ ਫਰਟੀਲਾਈਜ਼ਰ ਐਪਲੀਕੇਸ਼ਨ ਔਰ ਮੈਥਡਸ ਮੇਨ ਇਹ ਹੈ ਕਾਹਦੇ ਲਈ, ਸੀਡ ਟਰੀਟਮੈਂਟ ਲਈ, ਰੂਟ ਡਿਪਿੰਗ ਲਈ, ਸੈਟ ਟਰੀਟਮੈਂਟ ਲਈ ਔਰ ਸੋਇਲ ਐਪਲੀਕੇਸ਼ਨ ਲਈ। These are the application. This is all about the today's lecture.